ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੈਂ ਤੁਹਾਡਾ ਆਪਣਾ ਅਰਮਾਨ ਡੱਫਰ ਸੋ ਤੁਸੀਂ ਜੁੜ ਚੁੱਕੇ ਜੀ ਆਪਣੇ ਬਲੌਗ ਦੇ ਜ਼ਰੀਏ ਅੱਜ ਪਹੁੰਚੇ ਹੋਏ ਹਾਂ ਗੜ੍ਹਦੀਆਲ ਦੇ ਵਿੱਚ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਦਾਣਾ ਮੰਡੀ ਦਾ ਵੱਡਾ ਖੇਡ ਮੇਲਾ ਨਰੋਲ ਦਾ ਜਿਹੜਾ ਖੇਡਿਆ ਜਾ ਰਿਹਾ ਸੋ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਆਪਣੇ ਬੁੱਟਰ ਭਾਜੀ ਹੋਣੀ ਜਿਹੜੇ ਭਾਜੀ ਟੂਰਨਾਮੈਂਟ ਕਰਾ ਰਹੇ ਭਾਜੀ ਕੀ ਹਾਲ ਚਾਲ ਆ ਬਹੁਤ ਵਧੀਆ ਭਾਜੀ ਤੇ ਕਿੱਦਾਂ ਦਾ ਖੇਡ ਮੇਲਾ ਜਾ ਰਿਹਾ ਅੱਜ ਫਾਈਨਲ ਡੇ ਆ ਵਧੀਆ ਭਾਜੀ ਬਹੁਤ ਤੇ ਸਾਰੇ ਭਰਾਵਾਂ ਦਾ ਸਹਿਯੋਗ ਆ प्रबंध लग रहा है प्लेयर की गल की जाए जुड़े रहो जी ब्लॉग दे नाल सो मिलाने तुहानू टीमां दे खिडारियां दे नाल और इधरले पासे मांझी पिंड दी टीम ते अपने बंटी भाजी भाजी की हाल चाल ते किन्नी कु खुशी हो रही है भाई मिली है सैमी दे विच जिहड़े बह गए आ ते जेकर अज गुरी दी गल कीती जावे बैटिंग बहुत वधिया कीती हुंदे ने ते बाकी अज होणगीआं आसां मुंडिआं नूं हां जी आसां पूरीआं इधरले पासे गुरी भरा अपना जिन्हें प्री क्वार्टर मेला लुटिया होर पाड़ी की हाल चाल आस सी भी रन बजन गए रंधावे पिंड दी टीम ते कप्तान साहब एस पी रंधावा लै भी एस पी की हाल चाल अज कह दी बड़ी मेहनत की मुंडिया ने देखो की बनता जेडी टीम जीतू हां पता नहीं शेरपुर जीती पता नहीं चत्तोवाल जीती है जेडी जीत गई क्योंकि मैं भी थोड़ा लेट आया इस करके पता लगा ही एस पी ने बल्ले बल्ले करवाई ते नाल अवे भी बहुत वधिया खेडिया ਸੋ ਇਧਰਲੇ ਪਾਸੇ ਕਹਿ ਰਹੀ ਵੀ ਪੂਰੀ ਟੀਮ ਜਿਹੜੀ ਬੈਠੀ ਹੋਈ ਆ ਰੰਧਾਵੇ ਪਿੰਡ ਦੀ ਤੇ ਨਵੀਂ ਟੀਮ ਜਿਹੜੀ ਕਹਿ ਰਹੀ ਵੀ ਬਣ ਕੇ ਆਈ ਆ ਅੱਜ ਦੇਖੋ ਕੀ ਬਣਦਾ ਲਓ ਜੀ ਇਧਰਲੇ ਪਾਸੇ ਤਰਨ ਭਾਰੀ ਮਸੀਤੀ ਤਰਨ ਭਾਰੀ ਕੀ ਹਾਲ ਚਾਲ ਆ ਭਾਰੀ ਕਿਵੇਂ ਆ ਹੋਰ ਅੱਜ ਪਹੁੰਚੇ ਹੋਏ ਆ ਰਾਵਾ ਰੰਦਾਸਪੁਰ ਵੀ ਆਣਾ ਹੈਗਾ ਛੱਕੇ ਮਿਸ ਕਰ ਦੇਣੇ ਅੱਜ ਕਿਹੜਾ ਕਿੱਥੇ ਆ ਹਾਂ ਸਿਰ ਚੜ ਜਾਣਗੇ ਜਿਹੜਾ ਕਮੈਂਟ ਸਿਮਰਨ ਨੇ ਕੀਤਾ ਉਹ ਨਹੀਂ ਉਹ ਉਦਾਂ ਹੀ ਸੀਗਾ ਕਰਦਾ ਹਾਸਾ ਮਜ਼ਾਕ ਚੱਲਦਾ ऐतवार करके स्पोर्ट हां जे खेड मेले की गल की जाए प्रबंधा की गल की जाए बहुत वधिया टूरनामेंट कैम पर हरी तो लाल बॉल हो गई हां ये भी सानू अज ही सरप्राइज मिले सवेरे आके चल वधिया बहुत वधिया हां सो इधरले पासे तरन भाई मसीती लो जी इधरले पासे करमवीर भाई गढ़दीवाल भाजी की हाल चाल होर कि कैम कि खुशी है सैमी दे विच पहुंच गया अज मैं खुशी ज्यादा नहीं थोड़े जे लेट हो चक्कर
ठीक है, काम भी जरूरी है ना। ते हुण लैदर दे मैच किदां चल रहे कि नहीं? जाना बॉम्बे खेडण भाई। अच्छा, केड़ी क्लब दे विच? इधरों जाने मुंडे इकट्ठे आपां, ते उत्थे जा के पता लगूगा किहड़ा। हाँ, फिर ही पता लगना ना किहड़ा क्लब बणदा। ते जे अज राघव दी गल कीती जावे, प्रदर्शन तों किदां खुश हो? अज वधिया कर गया। ते कल थोड़ा ढिल्ला आएगा। हाँ, क्योंकि पिछले थोड़े मैचों तो मैं एक ही गल कहना आना, भी चार बॉलों खेड के देख पहला। हाँ, तो सिंगल है फिर आप ही आई सैट हो जानी, तो फिर शुरू। हाँ, अक्सर इदा ही होंगे, साढ़े कोचा ने भी यही सिखाया। हाँ जी, हाँ जी। तो जीरो से आउट होवो तो अगले बार दस बॉलों जरूर खेडो थले। हाँ, अगले मैच के गल की जाए की रणनीति लैके उतरूंगे? राघव ते नाल सब तो वध चर्चा दे विच रहण वाला फेसबुक दे विच। हाँ, लै भी मीत किवें आ? चल किस वेले तो कल आ जांदा ना। विरोधी खेडदा होना, मेनू बहुत दुख होया। भी कैच फट सकदा, पर जिन्ना मैं फिर परफॉर्मेंस देख रहा मेनू अज वाकई यकीन नहीं हो रहा। खुशी हो रही है, खुशी हो रही है। चल एक अद्धा तो फटिया इधरले पासे मंडी देख सकते हो जिथे टूरनामेंट जिहड़ा खेडा जा रहा। और इधरले पासे गोलू भरा अपना रंधावे वाला, लै भी गोलू की हाल चाल? हुण मैच जिहड़ा लास्ट क्वार्टर आ, मैच भी वधिया, ते की रणनीति लैके बॉल पाउण जा रहे हैं? बस इहदी विकेट चाहीदी आ। हाँ, विकेट सिमरन आउट करना पैणा, बाकी जित गए। हाँ, ते अज होणगीआं आसां ना मुंडिआं नूं। सो इधरले पासे लास्ट क्वार्टर जिहड़ा कैदी भी शुरू होण जा रहा। इधरले पासे भारी होणी, भारी की हाल चाल? ते मैनूं लगदा पहला मैच जिहड़ी अंपायरिंग कर रहे हैं ना। लंगर पानी छकिया कि नहीं? बहुत वधिया भाई। सो इधरले पासे प्रिंस अपना भरा शेरपुर कर लिया, भी प्रिंस की हाल चाल, की रणनीति लैके उतरे आ वाले मैच दे विच? खेड मेला जिहड़ा चल रहा बराबर टीमां जिहड़ियां खेडदियां नजर आ रही आ वाला मैच ज्यादा वधिया। इधरले पासे साडी खेड कास्को दा महान खिडारी सिमरन शेरपुर गल, लै भी सिमरन की हाल चाल? जो मोटरसाइकिल जितने पिंड दे विचों पहलां तां इह दस्स वी किन्नी कु खुशी होई आ पिंड च मोटरसाइकिल जितिया भाई? बहुत ज्यादा खुशी होई आ। ते घरदिआं नूं? घरदिआं नूं 7000 हुण सपोर्ट बड़ी आ घरदिआं दी। अच्छा, बंदा मना नहीं करदा। ते हुण जे गल कीती जावे पहला सैमीफाइनल मैच जिहड़ा खेडिआ जाणा ना, ते की रणनीति लैके उतरे आ, की जिहड़ी सोच आऊगी आ वाले मैच दे विच, वी किहड़े बॉलर नूं रोकणा पैणा, किहड़े बैट्समैन नूं आउट करना पैना? 24 बॉलां दी टीम रोकणा पैजी यार। ਜੇ ਪ੍ਰਬੰਧ ਦੀ ਗੱਲ ਕੀਤੀ ਜਾਵੇ ਉਹ ਕਿਹੋ ਜਿਹੇ ਆ?
ਪ੍ਰਬੰਧ ਬਹੁਤ ਵਧੀਆ ਕਿਸੇ ਚੀਜ਼ ਦੀ ਘਾਟ ਇੱਕ ਘਾਟ ਹੈ ਕਿ ਟੀਮਾਂ ਬੱਤੀ ਲੈ ਕੇ ਤੇ ਥੋੜੀ ਜ਼ਿਆਦਾ ਗੱਲ ਨਹੀਂ ਹਾਂ ਇਹ ਥੋੜੇ ਆ ਕਿ ਬਾਕੀ ਤਾਂ ਬਹੁਤ ਵਧੀਆ ਬਾਕੀ ਸਾਰਾ ਕੁਝ ਵਧੀਆ ਨਾ ਸੋ ਆਪਾਂ ਕਰੀਏ ਸ਼ੁਰੂ ਹਨਾ ਮੈਚ ਕਿਉਂਕਿ ਟਾਈਮ ਬਹੁਤ ਹੋ ਗਿਆ ਹਜੇ ਤੱਕ ਪਹਿਲਾ ਸੈਮੀ ਜਿਹੜਾ ਖੇਡਿਆ ਹਨਾ ਲਓ ਜੀ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਅੱਜ ਦੇ ਖੇਡ ਮੇਲੇ ਦੇ ਉੱਪਰ ਜਿਹੜੇ ਬੜੇ ਸ਼ਾਨਦਾਰ ਜਿਹੜੇ ਕੱਪ ਜਿਹੜੇ ਤਿਆਰ ਕੀਤੇ ਗਏ ਆ ਦਾ ਕੀਵੀ ਸਟੋਰ ਦਸੂਹਾ ਵੱਲੋਂ ਅੱਜ ਦੇ ਖੇਡ ਮੇਲੇ ਦੇ ਉੱਪਰ ਜਿਹੜੀਆਂ ਟਰੋਫੀਆਂ ਜਿਹੜੀਆਂ ਤਿਆਰ ਕੀਤੀਆਂ ਗਈਆਂ ਗੜ੍ਹਦੀ ਵਾਲ ਦੇ ਖੇਡ ਮੇਲੇ ਦੇ ਉੱਪਰ ਸੋ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਦੂਜਾ ਜਿਹੜਾ ਸੈਮੀ ਫਾਈਨਲ ਮੈਚ ਜਿਹੜਾ ਇਸ ਸਮੇਂ ਖੇਡਿਆ ਜਾ ਰਿਹਾ ਹੈ ਇਧਰਲੇ ਪਾਸੇ ਬੱਲੀ ਭਾਜੀ ਹੁਣੀ ਹੁਣ ਵਿਹਲੇ ਹੋਏ ਆ ਕਹਿ ਦਈਏ ਟੂਰਨਾਮੈਂਟ ਕਿੱਦਾਂ ਲੱਗਾ ਬਾਈ ਟੂਰਨਾਮੈਂਟ ਸਾਡੇ ਵੱਲੋਂ ਤਾਂ ਭਾਜੀ ਫੁੱਲ ਵਧੀਆ ਬਹੁਤ ਵਧੀਆ ਖੇਡ ਮੇਲਾ ਕਰਵਾਉਂਦੇ ਪਿਛਲੇ ਸਾਲ ਵੀ ਵਧੀਆ ਕਰਵਾਇਆ ਤੇ ਇਸ ਵਾਰੀ ਵੀ ਵਧੀਆ ਤੇ ਜਿਹੜੀ ਘਾਟ ਇਸ ਕੀ ਐਤਕੀ ਰਹੀ ਆ ਉਹ ਅਗਲੇ ਸਾਲ ਪੂਰੀ ਕਿਉਂਕਿ ਏਦਾਂ ਹੁੰਦਾ ਹੌਲੀ ਹੌਲੀ ਹੈ ਨਾ ਸਟੈਪ ਬਾਈ ਸਟੈਪ ਅਸੀਂ ਨਾ ਹਾਂਜੀ ਇਸ ਚੀਜ਼ ਨੂੰ ਨੋਟਿਸ ਕਰ ਰਹੇ ਹਾਂ ਸਟੈਪ ਬਾਈ ਸਟੈਪ ਇਹਨੂੰ ਘੱਟ ਹੀ ਕਰ ਹਾਂਜੀ ਸੋ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਆਪਣੇ ਲਵਲੀ ਭਾਈ ਦੇ ਨਾਲ ਬੁੱਟਰ ਭਾਜੀ ਤੇ ਪਹੁੰਚੇ ਹੋਏ ਆ ਕਹਿ ਦੀ ਵੀ ਹਾਂ ਬੁੱਟਰ ਭਾਜੀ ਹੁਣ ਤਿਆਰ ਹੋ ਕੇ ਆਏ ਆ ਸਵੇਰ ਦੇ ਹੋਰ ਭਾਜੀ ਕੀ ਕਹਿਣਾ ਚਾਹੋਗੇ ਮੈਂ ਕਿਹਾ ਬਹੁਤ ਸੋਹਣਾ ਬਾਬੇ ਨਾਨਕ ਨੇ ਬੱਲੇ ਬੱਲੇ ਕਰਾਤੀ ਆ ਹਾਂ ਲਵਲੀ ਭਾਜੀ ਘੰਟਾ ਡੇਢ ਘੰਟਾ ਭਾਜੀ ਥੋੜਾ ਗੈਪ ਰਹਿ ਬਾਕੀ ਕੱਪ ਬਹੁਤ ਵਧੀਆ ਜਿਹੜੇ ਤਿਆਰ ਕੀਤੇ ਆ ਦਾ ਕੀਵੀ ਸਟੋਰ ਦਸੂਹਾ ਹਰਪ੍ਰੀਤ ਭਾਜੀ ਹੋਣੀ ਹਾਂ ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਹਾਂ ਹਾਸੀਆਂ ਖੇਡੀਆਂ ਚੱਲਦੀਆਂ ਰਹਿੰਦੀਆਂ ਜੀ ਸੋ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸੰਦੀਪ ਮਾਸਟਰ ਦੀ ਭਾਜੀ ਕੀ ਹਾਲ ਚਾਲ ਆ ਕਿਵੇਂ ਬਿਲਕੁਲ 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 ਤੇ ਕਿੱਦਾਂ ਦਾ ਜਾ ਰਿਹਾ ਖੇਡ ਮੇਲਾ ਅੱਜ ਖੇਡ ਮੇਲਾ ਬਹੁਤ ਵਧੀਆ ਜਾ ਰਿਹਾ ਬਾਕੀ ਕਮੀਆਂ ਪੇਸ਼ੀਆਂ ਜਿਹੜੀਆਂ ਹੈਗੀਆਂ ਰਹਿ ਜਾਂਦੀਆਂ ਕਈ ਵਾਰੀ ਕਮੇਟੀ ਤੋਂ ਕੋਸ਼ਿਸ਼ ਕਰਾਂਗੇ ਜੋ ਨੂੰ ਅਗਲੀ ਵਾਰੀ ਅਸੀਂ ਹਾਂਜੀ ਹਾਂਜੀ ਦੇ ਨਾਲ ਹੋਰ ਕਮੀਆਂ ਪੇਸ਼ੀਆਂ ਨੂੰ ਦੂਰ ਕਰਕੇ ਚੰਗੀ ਤਰ੍ਹਾਂ ਆਪਣਾ ਕਰਵਾ ਸਕੀਏ ਔਰ ਬਾਕੀ ਇਹ ਕੋਸ਼ਿਸ਼ ਹੈ ਵੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਹਾਂਜੀ ਹਾਂਜੀ ਮੇਨ ਤਾਂ ਇਹੀ ਹੁੰਦਾ ਨਾ ਜ਼ਰੂਰੀ ਹੈ ਬਾਕੀ ਐ ਨਹੀਂ ਹੁੰਦਾ ਵੀ ਜਿੱਤ ਹਾਰ ਹੈ ਜਿੱਤ ਹਾਰ ਤਾਂ ਬਣੀ ਆ ਹਾਂਜੀ ਕਿਉਂਕਿ ਜੇ ਦੋ ਮੱਲ ਭਿੜਦੇ ਇੱਕ ਨੇ ਤਾਂ ਢਹਿਣਾ ਹੀ ਬਿਲਕੁਲ ਇੱਕ ਸਪਿਰਿਟ ਹੁੰਦੀ ਆ ਉਹ ਬਣੀ ਚਾਹੀਦੀ ਆ ਸੋ ਇਧਰਲੇ ਪਾਸੇ ਭਾਜੀ ਹੋਣੀ ਆਪਣੇ ਹਾਂ ਮੈਨੇਜਰ ਸਾਹਿਬ ਕਿਵੇਂ ਹੋ ਹੋ ਵਧੀਆ ਜੀ ਖਾਦਾ ਪੀਤਾ ਕੋਈ ਕਿ ਨਹੀਂ ਬਣਾ ਇਹ ਦੱਸੋ ਖਾਈ ਪੀ ਜਾਂਦੇ ਆ ਜੀ ਮੈਂ ਚੱਲੀ ਜਾਂਦਾ ਹਾਂ ਹੋਰ ਸਾਡੇ ਇਹ ਮਣਿੰਦਰ ਭਾਜੀ ਕੀ ਕਹਿੰਦਾ ਪਹਿਲਾਂ ਹਾਂ ਦੱਸੋ ਹੋਰ ਭਾਈ ਖਾਈ ਵੀ ਜਾਂਦੇ ਆ ਬਸ ਆਪਣੇ ਖਿਡਾਰੀਆਂ ਲਈ ਆਪਾਂ ਸਾਰੀ ਸੇਵਾ ਬਣੀ ਕਰੀ ਜਾਂਦੇ ਆ ਅਕੜੀ ਚੌਲ ਬਹੁਤ ਸਵਾਦ ਸੀ ਅਕੜੀ ਚੌਲ ਉਹਨਾਂ ਦੇ ਠੰਡਿਆ ਠੰਡੇ ਲੰਗਰ ਚੱਲੀ ਜਾ ਰਹੇ ਆ ਬਾਕੀ ਕੋਈ ਉਹਨਾਂ ਦੀ ਪਲੇਟ ਹਜੇ ਤੱਕ ਤਾਂ ਮੈਨੂੰ ਆਈ ਨਹੀਂ ਬਾਕੀ ਜੇ ਆਈ ਤੇ ਫੇ ਕੰਨ ਖਿੱਚਣੇ ਆ ਨਾ ਤੇ ਆਪਾਂ ਕੋਸ਼ਿਸ਼ ਕਰ ਰਹੇ ਆ ਕਿ ਦੂਰ ਕਰੀਏ ਹਾਂਜੀ ਹਾਂਜੀ ਬਹੁਤ ਵਧੀਆ ਸਾਡਾ ਟੂਰਨਾਮੈਂਟ ਚੱਲ ਰਿਹਾ ਹਾਂਜੀ ਬਾਕੀ ਬਹੁਤ ਵਧੀਆ ਜਿਹੜਾ ਖੇਡ ਮੇਲਾ ਜਿਹੜਾ ਚੱਲ ਰਿਹਾ ਇਸ ਸਮੇਂ ਖੇਡ ਤੁਸੀਂ ਦੇਖ ਸਕਦੇ ਹੋ ਲਓ ਜੀ ਇਧਰਲੇ ਪਾਸੇ ਆਏ ਨੇ ਸਾਡੇ ਮੁੱਖ ਮਹਿਮਾਨ MLA ਸਾਹਿਬ ਜਸਵੀਰ ਸਿੰਘ ਜੀ ਰਾਜਾ ਜੀ ਖਿਡਾਰੀਆਂ ਦੇ ਨਾਲ ਇੱਕ ਜਾਣ ਪਹਿਚਾਣ ਕੀਤੀ ਜਾ ਰਹੀ ਹੈ ਅਤੇ ਇੱਕ ਗਰੁੱਪ ਫੋਟੋ ਜਿਹੜੀ ਕੀਤੀ ਜਾ ਰਹੀ ਹੈ ਸੋ ਨਾਲ ਕਲੱਬ ਵਾਲੇ ਵੀਰ ਅਤੇ ਨਾਲ ਜਿੰਨੇ ਵੀ ਰਿਸਪੈਕਟਡ ਚਿਹਰੇ ਆਏ ਹੋਏ ਆ ਸਾਰਿਆਂ ਦਾ ਧੰਨਵਾਦ ਹਾਂ ਲੈ ਵੀ ਪ੍ਰਿੰਸ ਕੀ ਰਣਨੀਤੀ ਹੋ ਗਈ 28 ਸਕੋਰ ਜਿਹੜੇ ਬਣੇ ਆ ਹਾਂ ਕਿਉਂਕਿ ਫਾਈਨਲ ਮੈਚ ਆ ਨਾ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਹੈਪੀ ਭਾਜੀ ਹੋਣੀ ਅਤੇ ਕਹਿ ਰਹੀ ਵੀ ਹੁਣ ਰਣਨੀਤੀ ਬਣਾਈ ਜਾ ਰਹੀ ਆ ਅਤੇ ਗੁਰੂ ਪੀਰ ਨੂੰ ਜਿਹੜਾ ਯਾਦ ਕੀਤਾ ਜਾ ਰਿਹਾ ਸੋ ਇੱਧਰ ਤੁਸੀਂ ਦੇਖ ਸਕਦੇ ਹੋ ਸ਼ੇਰਪੁਰ ਇੰਗਲੈਂਡ ਦੀ ਟੀਮ ਲਓ ਜੀ ਇੱਧਰਲੇ ਪਾਸੇ ਜੱਗੇ ਭਰਾ ਦਾ ਜਿਹੜਾ ਅੱਜ ਜਨਮ ਦਿਨ ਆ ਪਹਿਲਾਂ ਤਾਂ ਮੁਬਾਰਕਬਾਦ ਆ ਭਾਜੀ ਬਹੁਤ ਬਹੁਤ ਅਤੇ ਦੂਜੀ ਮੁਬਾਰਕਬਾਦ ਜਿਹੜਾ ਤੁਸੀਂ ਰਨਰ ਅਪ ਰਹੇ ਆ ਅੱਜ ਦੇ ਖੇਡ ਮੇਲੇ ਦੇ ਉੱਪਰ ਅਤੇ ਅੱਜ ਕੇਕ ਜਿਹੜਾ ਕੱਟਿਆ ਜਾ ਰਿਹਾ ਸਾਰੀ ਟੀਮ ਵੱਲੋਂ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਸ਼ੇਰਪੁਰ ਇੰਗਲੈਂਡ ਦੀ ਸਾਰੀ ਟੀਮ ਅੱਜ ਕੇਕ ਜਿਹੜਾ ਕੱਟਿਆ ਜਾ ਰਿਹਾ ਭਾਜੀ ਕਿੰਨੀ ਕੁ ਖੁਸ਼ੀ ਜਿਹੜੀ ਹੋ ਰਹੀ ਆ ਅਤੇ ਕਿੰਨੀਵੀਂ ਵਾਰੀ ਕੇਕ ਲੱਗੇ ਕੱਟਣ ਹਾਂ ਬਾਕੀ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਜੱਗਾ ਭਾਜੀ ਅਤੇ ਅੱਜ ਮੈਨ ਆਫ ਦੀ ਸੀਰੀ ਰਹਿਣ ਵਾਲਾ ਖਿਡਾਰੀ ਸ਼ੇਰਪੁਰ ਇੰਗਲੈਂਡ ਦੀ ਧਰਤੀ ਦਾ ਸਿਮਰਨ 1100 ਦਾ ਜੇਤੂ ਅਤੇ ਗੁੱਸਾ ਗਿਲਾ ਜਿਹੜਾ ਆਪਾਂ ਗਰਾਊਂਡਾਂ 'ਚ ਛੱਡ ਕੇ ਜਾਣਾ ਠੀਕ ਆ ਹਾਂ ਕੋਈ ਚੱਕਰ ਨਹੀਂ ਸੋ ਇੱਧਰਲੇ ਪਾਸੇ ਹਾਂਜੀ ਆਜੋ ਆਜੋ ਪਾਰੀ ਫੂਕ ਮਾਰਦੇ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ
ज्यादा दूर लै गए तुम जेपी स्पोर्ट्स खेड मेला गढ़दीवाल दाणा मंडी का जो समापत आ पहले नंबर से रहने वाली टीम जी गढ़दीवाल की रही है दूजे नंबर के उपर जी टीम शेरपुर गलिंड की रही है तो मैन ऑफ द सीरीज़ रहने वाला खिलाड़ी सिमरन रहा जी शेरपुर गलिंड की धरती का। सो बड़ा वधिया खेड मेला जिहड़ा करवाया भरावान ने इस तरह ब्लॉग में जरा प्यार करते रहो चैनल में सबसक्राइब जरूर कर दौ ब्लॉग में शेयर कर दिया करो कमेंट जरूर करके जाया करो। सो फिर मिलते हैं जी एक होर नवे टूरनामेंट के उपर तद तक लिए वाहगुरू जी का खालसा श्री वाहगुरू जी की फतेह।